मिठी मैटिनी, मिठी मैटिनी, मिठी मैटिनी, मिठी मैटिनी, मिठी मैटिनी, मिठी मैटिनी, मिठी मैटिनी। मैंने तो भाई ये शो बहुत पसंद है। स्वागत है जी। मुड़ तो ब्रेक तो बाद गल्लां इसे तरह चल रही ने, ते दीप करण जी मेरे नाल मौजूद है ने, ते ब्रेक तो बाद फिर तो बहुत बहुत स्वागत है जी। जेकर हुण गल करिए आपां पंजाबी इंडस्ट्री दी, पंजाबी इंडस्ट्री बहुत ज्यादा वाइड हो चुकी है, बहुत काम कर रही है, बॉलीवुड तक पहुंच गए ने पंजाबी जिहड़े हैगे स्टार्स। ते तुहानूं की लगता है जिवें हुण गल चल रही सीगी लेडीज दी वी, उस तो इलावा अगर मेल सिंगर्स की गल करिए तो उन्हां नूं किन्नियां कौकड़ आंदियां ने, कित्थे कित्थे उन्हां नूं औख आंदी है अगर अपने आप नूं एस्टैबलिश करना होवे, भावें तुहाडे कोल आवाज़ बुलंद वी हैगी है, भावें तुहाडे कोल सब कुछ हैगा, फिर भी कितें ना कितें कुछ ना कुछ प्रॉब्लम्स आउंदियां होणगियां, ते उह की होणगियां? प्रॉब्लम जी तां थोड़ी बहुत तां हर सिंगर नूं आउंदी है जदों एंटर करदा इंडस्ट्री है। पहलां तुहानूं जिहड़ा करंट जिहड़ा माहौल है उदां दे तुसीं शब्द जिहड़े उह चुणने बहुत जरूरी ने, फिर उह चुण के फिर तुसीं गाना बना के फिर एक कंपनी कोल जदों तुसीं जांदे हो एक नवे बंदे लई थोड़ा जिहा औखा हुंदा, थोड़ा जिहा औखा हुंदा। फिर करके बट ऐ कि तुसीं उही गल आ गई पैशन दी कि थोड़े च जज्बा हैगा कुछ करन दा, तुसीं उह कट जाणे कोई गल नहीं हैगी, कोई इदां दी मुश्किल नहीं है जिहनूं आपां नहीं कट सकदे, जिहदों आपां नहीं पार लंघ सकदे। इह जदों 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 कर ही लिया, जदों फैसला ही कर लिया वी यार मैं जाणा उधर तां जाणा जाणा ही हैगा। सो कॉलर जुड़ चुके ने अपने नाल, गल करदे आं। सति श्री अकाल जी। सति श्री अकाल जी, आवाज़ सुन पा रहे हो? आवाज सुन पा रहे हो जी? सति श्री अकाल। सति श्री अकाल। हां जी, नाम दसो जी, कित्थों गल कर रहे हो जी? मेरा नाम रुपिंदर कौर, मैं सिरसा वाले नाल बोल रही हां जी। बिल्कुल, बहुत बहुत स्वागत रुपिंदर जी तुहाडा। की कहना चाहोगे जी? दीप करण साडे नाल अज मौजूद ने जी। दीप करण, सति श्री अकाल। सति श्री अकाल जी। सति श्री अकाल माता जी। नहीं देखो मैं माता जी नहीं हैगी, मेरे तो पुत एज घट है। अच्छा, सति श्री अकाल जी। फिर सति श्री अकाल जी, कल्ली सति श्री अकाल। मैं कहनी कि जट दा विलासा जी वो सब कि मेरा क्वेश्चन है कि जट इन्ने माड़े आ जां ये गल कही जांदी है कि अजकल कंप्यूटर का युग आ जां यूट्यूब का आवाज नहीं होनी चाहीदी जां पैसे का दौर आ कि जट दे दो किले रोड ते होने चाहिए गायक ते आपे बन जांदा आ जां मेरा ये क्वेश्चन है कि पहलियां च जां उन ओ स्ट्रगल करदे च कहिंदे अजकल मतलब कि आवाज होवे चाहे ना होवे पैसा जरूरी मेन आ, पैसे नाल जो मर्जी कर ले, पैसे दी गायकी आ, ये तां तुसीं की समझदे इहदे विच मतलब की है? नहीं जी, नहीं इदां दी कोई गल नहीं, पैसे वाली तां चलो कितें ना कितें मैटर करदा क्योंकि समां बदल गया, चीजां महंगीआं हो गईआं, अजकल जिहड़ा लिखदा वह भी पैसे मंगता, सो बट जिहड़ा रियल टैलेंट आ वो ही सरवाइव करता जी, जिहड़े तो पैसों के सिर ते आउंदे आ वो फिर जी एक दो गाने की खेड हुंदी आ, वो फिर आप ही पता लग जांदा कि किन्ने क अगे जा सकते नहीं। फिर जट्टां ते गाने बाकी बाकी हाँ जी, मैं मेरा एक क्वेश्चन है कि ये जट इन्नी माड़े हुंदे आ कि उन्हां दे मतलब उन्हां दी गलत लाइफ लाइफ खाई जांदी है कि गणासा जट दा जट दी कोई जिहड़ा कमर्शियल चीज आ जी, जिहड़ी चीज कमर्शियल आ जिहड़ी चीज दी फीलिंग लैंदे आ लोकी, सिद्धी जी गल कहूंगा मैं, जिहड़ी फीलिंग लैंदे आ लोकी उहनां नूं देख के खुश हुंदे आ कि यार असी आ करना चाहते हैं तो आ बंदे ने करता, इस करके चीज ज्यादा विक जाती है, तो जिहड़ी असलीयत आ वह नीचे रह जाती है जी, क्योंकि वह फेस नहीं करना चाहते कि यार आ साडी असलीयत आ, वह जिहड़ा जिहड़ा फिक्शन आ जिहड़े वह सोचते आ कि इदां दा असी करिए जां कुछ करिए, जदों सिंगर कर दिंदा उहनूं देख के खुश हुंदे आ ते उहनूं प्रमोट करदे आ, ते फिर सिंगर भी उही गाउंदे आ जी जो ਸੁਣਨਾ ਚਾਹੁੰਦੇ ਆ ਲੋਕ, ਗੱਲ ਉੱਥੇ ਆ ਜਾਂਦੀ ਕਿ ਸਿੰਗ ਗੱਲ ਇੱਥੇ ਮੁੱਕਦੀ ਕਿ ਸੁਣਨਾ ਚਾਹੁੰਦੇ ਆ, ਮੈਂ ਮੰਨਦੀ ਹਾਂ ਕਿ ਹਾਂ ਚੋਇਸ ਹੈਗੀ ਲੋਕਾਂ ਦੀ ਸੁਣਨਾ ਚਾਹੁੰਦੇ ਆ,
ਪਰ ਮੈਨੂੰ ਇੱਕ ਗੱਲ ਮੇਰੇ ਕੁਐਸਚਨ ਦਾ ਜਵਾਬ ਦਿਓ ਕਿ ਗਾਇਕ ਦੀ ਆਪਣੀ ਕੀ ਚੋਇਸ ਹੁੰਦੀ ਆ, ਉਹ ਕਿਵੇਂ ਇੰਨੀ ਚੰਗਾ ਲੋਕਾਂ ਦੇ ਸਾਹਮਣੇ ਲਿਆਉਂਦੇਗੇ? ਮਤਲਬ ਜਿਹੜਾ ਤਾਂ ਇੱਕ ਹੀ ਗੱਲ ਕਹਿ ਦਿੰਦੇ ਸਾਰੇ, ਇੱਥੇ ਗੱਲ ਖਤਮ ਕਰ ਦੇਣ ਕਿ ਲੋਕਾਂ, ਮੈਂ ਨੀ ਸੋਚੀ ਕਿ ਲੋਕਾਂ ਦੀ ਚੋਇਸ ਕੁੜੀਆਂ ਤੋਂ ਦੂਰ ਰਹਿੰਦਾ, ਮਤਲਬ ਪਰਾਈ ਔਰਤਾਂ ਤੋਂ ਦੂਰ ਰਹਿੰਦਾ, ਜਿਹੜਾ ਆਪਣੀ ਬਾਣੀ ਨੇ ਕਿਹਾ ਉਹਨੂੰ ਤਾਂ ਜੀ ਜਿਹੜਾ ਵਿਊ ਆ, ਜਿਹੜਾ ਵਿਊ ਹੁੰਦੇ ਆ ਯੂਟਿਊਬ ਤੇ, ਉਹਨੂੰ ਮਿਲਿਆ ਜੀ 1500 ਵਿਊ ਤੇ ਬਾਕੀ ਗਾਣੇ ਨੂੰ ਮਿਲਿਆ ਕਰੋੜਾਂ ਵਿਊ। ਗੱਲ ਇੱਥੇ ਮੁੱਕ ਜਾਂਦੀ ਜੀ। ਚੰਗਾ ਕੰਮ ਕਰਦੇ ਆ ਸਿੰਗਰ, ਕਰਦੇ ਆ, ਦਿਲਜੀਤ ਭਾਜੀ ਨੇ ਗਾਣਾ ਗਾਇਆ ਸੁਣ ਵੇ ਪੂਰਨਾ, ਹੋਰ ਬਹੁਤ, ਉਹ ਨੀਚੇ ਰਹਿ ਜਾਂਦੇ ਆ। ਜਿਹੜੀ ਤਾਂ ਚੀਜ਼ ਕਮਰਸ਼ੀਅਲ ਆ ਉਹ ਉੱਪਰ ਆ ਜਾਂਦੀ ਆ। ਰੀਜ਼ਨ ਆ ਰਹਿ ਗਿਆ ਜੀ, ਹੋਰ ਕੁਛ ਨਹੀਂ ਰਹਿ ਗਿਆ, ਕਿਉਂਕਿ ਵਿਦੇਸ਼ਾਂ 'ਚ ਬੈਠੇ ਉਹ ਜਸਟ ਜਿਹੜੇ ਲੋਕ ਨੇ ਉਹਨਾਂ ਕੋਲ ਟਾਈਮ ਨਹੀਂ ਟੀ ਵੀ ਚਲਾਉਣ ਦਾ, ਉਹ ਨੈੱਟ 'ਤੇ ਦੇਖਦੇ ਆ, ਸਾਰਾ ਕੁਛ ਦੇਖਦੇ ਆ, ਜਿਹੜੀ ਚੀਜ਼ ਪ੍ਰਮੋਟ ਹੋ ਰਹੀ ਹੈ ਪ੍ਰਮੋਟ ਹੋ ਰਹੀ ਹੈ। ਸੁਰਪਿੰਦਰ ਜੀ, ਐ ਨਹੀਂ ਕਿ ਅਸੀਂ ਰੂਹ ਤੋਂ ਨਹੀਂ ਗਾਉਣਾ ਚਾਹੁੰਦੇ, ਰੂਹ ਤੋਂ ਗਾਏ ਵੀ ਆ, ਗਾਵਾਂਗੇ ਵੀ, ਤੇ ਬਾਕੀ ਮਾਲਕ ਮਿਹਰ ਕਰੇ। ਬਿਲਕੁਲ ਜੀ, ਸੋ ਧੰਨਵਾਦ ਜੀ ਕਾਲ ਕਰਨ ਦੇ ਲਈ ਬਹੁਤ ਬਹੁਤ। ਤੇ ਜ਼ਿਕਰ ਦੁਬਾਰਾ ਹੋਇਆ ਜੀ ਤੁਹਾਡੇ ਜਿਹੜੇ ਸਿੰਘ ਵਾਲੇ ਗਾਣੇ ਦਾ, ਮੈਂ ਚਾਹੂੰਗੀ ਇੱਕ ਵਾਰ ਆਡੀਅੰਸ ਨੂੰ ਜ਼ਰੂਰ ਸੁਣਾਓ ਤੁਸੀਂ। ਉਹ ਜੀ ਮੈਂ ਦੋ ਲਾਈਨਾਂ ਉਦਾਂ ਸੁਣਾ ਦਿੰਦਾ ਜੀ, ਉਹ ਕਿਉਂਕਿ ਕੰਪੋਜ਼ ਥੋੜੀ ਹੋਰ ਸੀਗੀ ਕਹਿੰਦਾ। ਓਕੇ, ਹੋ ਕਾਲਜ ਨੂੰ ਜਾਂਦਾ ਏ ਸਿੰਘਾਂ ਦਾ ਮੁੰਡਾ, ਬੁਲਟ ਤੇ ਚੜ ਕੇ ਪੱਗ ਬੰਨੀ ਖਾਕੀ ਰੰਗ ਦੀ, ਪੁਲਸੀਆ ਲੱਗੇ ਵੇਖੇ ਜੱਗ ਖੜ ਕੇ। ਸੋ ਇਹ 'ਚ ਜੀ ਗੱਲਾਂ ਸਾਰੀਆਂ ਦੱਸੀਆਂ ਹੋਈਆਂ ਨੇ ਕਿ ਇੱਕ ਸਿੰਘ ਮੁੰਡਾ ਕੀ ਕਰਦਾ ਹੈ ਨਾ, ਕੁੜੀਆਂ ਤੋਂ ਦੂਰ ਹੈ, ਅੱਗੇ ਅੱਗੇ ਲਾਈਨਾਂ ਆਉਂਦੀਆਂ ਨੇ ਬੜੀ ਮੁੱਖ ਤੇ ਗਹਿਰੇ ਤੇ, ਲੰਘਦਾ ਵਿੱਚ ਨਖਰਿਆਂ ਅੜਕੇ, ਵੀ ਕੁੜੀਆਂ ਤੋਂ ਦੂਰ ਰਹਿੰਦਾ। ਡੂੰਘਾ ਗਾਣਾ ਲਿਖਿਆ ਹੋਇਆ, ਬਟ ਗੱਲ ਉੱਥੇ ਆ ਜਾਂਦੀ ਕਿ ਲੋਕਾਂ ਨੇ ਉਹਨੂੰ ਨਹੀਂ, ਹਾਂਜੀ, ਸਲਾਹਿਆ ਨਹੀਂ। ਬਿਲਕੁਲ ਬਿਲਕੁਲ, ਸੋ ਜਿੱਦਾਂ ਦੀ ਕਹਿੰਦੇ ਨੇ ਕਿ ਸੋਚ ਜਿਹੜੀ ਹੈਗੀ ਆ ਉਹ ਸੋਚਣਗੇ ਜਿਹਨੂੰ ਪ੍ਰਮੋਟ ਕਰਨਗੇ, ਉਹੀ ਉੱਥੇ ਤੁਹਾਨੂੰ ਲੱਗਦਾ ਹੈ ਕਿ ਸ਼ਾਇਦ ਅਗਰ ਆਪਾਂ ਕੋਸ਼ਿਸ਼, ਅਸੀਂ ਵੀ ਕਰਦੇ ਹਾਂ ਕਿ ਚੰਗਾ ਗਾਈਏ, ਚੰਗਾ ਪ੍ਰਮੋਟ ਕਰੀਏ, ਬਟ ਗੱਲ ਉੱਥੇ ਆ ਜਾਂਦੀ ਫਿਰ ਜਦੋਂ ਕੰਪਨੀਜ਼ ਦਾ ਦੇਖਦੇ ਹਾਂ ਕਿ ਹਾਂ ਉਹਨਾਂ ਨੇ ਇਨਵੈਸਟ ਕਰਨਾ, ਉਹ ਵੀ ਆਪਣੀ ਜਗ੍ਹਾ ਸਹੀ ਨੇ, ਅਸੀਂ ਆਪਦੀ ਜਗ੍ਹਾ ਸਹੀ ਨੇ, ਜਿਹੜੇ ਲੋਕ ਕ੍ਰਿਟਿਸਾਈਜ਼ ਕਰ ਰਹੇ ਨੇ ਉਹ ਵੀ ਆਪਦੀ ਜਗ੍ਹਾ ਸਹੀ ਨੇ। ਸੋ ਬੜੀ ਇੱਕ ਐਸੇ ਗੱਲਾਂ ਤੋਂ ਪਤਾ ਲੱਗਦਾ ਹੈ ਕਿ ਕਾਫੀ ਗੁੰਝਲਦਾਰ ਜੀ ਹੈ ਪੰਜਾਬੀ ਇੰਡਸਟਰੀ। ਗੁੰਝਲਦਾਰ ਤਾਂ ਨਹੀਂ ਜੀ, ਬਹੁਤ ਸਿੰਪਲ ਆ ਜੀ, ਕੋਈ ਬਸ ਥੋੜੀ ਜਿਹੀ ਜ਼ਮਾਨੇ ਦੇ ਨਾਲ ਦੌਰ ਦੇ ਨਾਲ ਮਾੜੀ ਜਿਹੀ ਜੇ ਥਿੰਕਿੰਗ ਚੇਂਜ ਕਰੀ ਜਾਈਏ ਤਾਂ ਹੁਣ ਜਿਹੜਾ ਆਪਣੇ ਪੁਰਾਣੇ ਬਜ਼ੁਰਗ ਸੀ ਉਹ ਚਾਦਰੇ ਲਾਉਂਦੇ ਸੀ, ਕੁੜਤੇ ਪਾਉਂਦੇ ਸੀ, ਹੈ ਨਾ, ਅੱਜ ਦੀ ਡੇਟ 'ਚ ਪੈਂਟ ਸ਼ਰਟ ਪਾਉਂਦੇ ਆ, ਗੱਲ ਤਾਂ ਉੱਥੇ ਹੀ ਆ ਜੀ, ਉੱਥੇ ਹੀ ਆ ਜਾਂਦੀ। ਸੋ ਟਾਈਮ ਦੇ ਨਾਲ ਬਦਲਣਾ ਪੈਂਦਾ। ਬਿਲਕੁਲ, ਜਿਹੜੇ ਪਹਿਲਾਂ ਸੰਤ ਹੁੰਦੇ ਸੀ ਉਹਨਾਂ ਦੇ ਚੋਟੀਆਂ ਆਪਣਾ ਉਹ ਰੱਖੇ ਹੁੰਦੇ ਸੀ, ਕੇਸ ਰੱਖੇ ਹੁੰਦੇ ਸੀ, ਝੋਲੇ ਪਾਏ ਹੁੰਦੇ ਸੀ, ਜੇ ਅੱਜ ਦੀ ਡੇਟ 'ਚ ਸੰਤ ਨੇ ਉਹ ਬਿਲਕੁਲ ਪਹਿਰਾਵਾ ਉਹਨਾਂ ਦਾ, ਪਰ ਦਿਲ ਵੀ ਹੁੰਦਾ ਆ। ਹਾਂਜੀ, ਸੋ ਸਮੇਂ ਦੇ ਨਾਲ ਚੇਂਜ ਹੁੰਦਾ, ਬਦਲਣਾ ਪੈਂਦਾ। ਸੋ ਕਾਲਰ ਨੇ ਗੱਲ ਕਰਦੇ ਆ, ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਜੀ। ਹਾਂਜੀ, ਨਾਮ ਦੱਸੋ ਜੀ। ਇੱਕ ਨਾ ਸੁਰੇਸ਼ ਕੁਮਾਰ ਹੈ ਮੇਰਾ ਨਾਮ ਜੀ। ਜੀ ਬਿਲਕੁਲ। ਚਲੋ ਇਹ ਉਹਨਾਂ ਦੀ ਸੋਚ ਆ ਜੀ, ਗੱਲ ਉੱਥੇ ਹੀ ਆ ਜਾਂਦੀ ਆ ਜੀ ਕਿ ਲੋਕੀ ਪਸੰਦ ਕਰ ਰਹੇ ਨੇ, ਇੱਕ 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 ਚੀਜ਼ ਨੂੰ ਅਸੀਂ ਬੜਾਵਾ ਦੇ ਰਹੇ ਹਾਂ, ਇੱਕ ਚੀਜ਼ ਨੂੰ ਅਸੀਂ ਗਾਣਾ ਬੱਚੇ ਤੋਂ ਵੀ ਸਿੱਖਣਗੇ ਜਦੋਂ ਪੰਜਾਬੀ ਫਿਲਮ ਚੱਲਦੀ ਹੈ, ਬਹੁਤ ਫਿਲਮਾਂ ਚ ਹੈ ਉਹਦੇ ਚ ਸੁਰਿੰਦਰ ਭੱਲਾ ਵੀ ਆ, ਕਿੱਪੀ ਵੀ ਆ ਜੀ। ਬਿਲਕੁਲ ਜੀ ਬਿਲਕੁਲ, ਬਸ ਉੱਥੇ ਗੱਲ ਆ ਜਾਂਦੀ ਆ ਜੀ ਕਿ ਜੋ ਸਰੋਤੇ ਪਸੰਦ ਕਰਦੇ ਆ ਉਹ ਲਿਖਦੇ ਆ, ਇੱਕ ਕਮਰਸ਼ੀਅਲ ਮਾਰਕੀਟ ਆ ਜੀ, ਬਿਜ਼ਨਸ ਮਾਰਕੀਟ ਆ, ਉਹੀ ਚੀਜ਼ਾਂ ਕਰਦੇ ਨੇ। ਹਾਂ, ਕਿਤੇ ਨਾ ਕਿਤੇ ਤਾਂ ਬਹੁਤ ਜ਼ਿਆਦਾ ਇਫੈਕਟ ਪੈਂਦਾ ਬੱਚਿਆਂ 'ਤੇ ਕਿਉਂਕਿ ਬੱਚੇ ਦੇਖਦੇ ਆ, ਬਟ ਕੀ ਕਰ ਸਕਦੇ ਹਾਂ ਜੀ ਹਜੇ। ਸੋ ਸ਼ੁਕਰੀਆ ਜੀ ਤੁਹਾਡਾ ਕਾਲ ਕਰਨ ਦੇ ਲਈ, ਬਹੁਤ ਬਹੁਤ ਮੇਰੇ ਖਿਆਲ ਦੇ ਨਾਲ ਜਵਾਬ ਜਿਹੜਾ ਹੈਗਾ ਉਹ ਬਿਲਕੁਲ ਦੇ ਦਿੱਤਾ ਗਿਆ, ਕਿਉਂਕਿ ਬਾਕੀ ਗੱਲ ਸਾਰੀ ਫਿਰ ਉੱਥੇ ਹੀ ਆ ਜਾਂਦੀ, ਭਾਵੇਂ ਉਹ ਗਾਣਿਆਂ ਦੀ ਗੱਲ ਹੋਵੇ ਤੇ ਭਾਵੇਂ ਉਹ ਫਿਲਮਾਂ ਦੀ ਗੱਲ ਹੋਵੇ। ਜੀ ਇੱਕ ਗੱਲ ਹੋਰ ਮੈਂ ਕੱਟਣੀ ਚਾਹੂੰਗਾ ਤੁਹਾਡੀ, ਅੱਜ ਕੱਲ ਲੋਕੀ ਉਹ ਲਾਈਕ ਕਰਦੇ ਜੋ ਰੀਅਲ ਆ, ਜੋ ਬਣਾਉਟੀ ਆ ਉਹ ਲਾਈਕ ਨਹੀਂ ਕਰਦੇ। ਜਿਹੜਾ ਤਾਂ ਬੰਦਾ ਬਣਾਉਟੀ ਆ, ਜਿਹੜਾ ਬੰਦਾ ਹੁਣ ਚਲੋ
ਭਾਈ ਸਾਹਿਬ ਨੇ ਕਿਹਾ ਕਿ ਇੱਕ ਗਾਲ ਨਹੀਂ ਗਾਲ ਵਾਲੀ ਗੱਲ ਕਹੀ, ਚਲੋ ਛੋਟੀ ਜਿਹੀ ਗਾਲ ਆ ਆਪਣੇ ਸਮਾਜ 'ਚ ਬਹੁਤ ਛੋਟੀ ਗਾਲ ਮੰਨੀ ਜਾਂਦੀ ਆ, ਅਤੇ ਉਹ ਇੱਕ ਹਰ ਬੰਦਾ ਰੋਜ਼ਾਨਾ ਲਾਈਫ 'ਚ ਚਲੋ ਉਸ ਦਾ ਵਰਤੋਂ ਕਰਦਾ, ਅਤੇ ਲੋਕ ਉਹਨੂੰ ਤਾਂ ਲਾਈਕ ਕਰਦੇ ਨੇ ਕਿਉਂਕਿ ਉਹ ਉਹ ਆਪਦੇ ਆਪ ਨੂੰ ਰਿਲੇਟ ਕਰਦੇ ਨੇ ਕਿ ਹਾਂ ਯਾਰ ਆਹ ਤਾਂ ਮੈਂ ਹਾਂ। ਸੋ ਉਹ ਚੀਜ਼ ਨਾਲ ਫਿਲਮਾਂ ਚੱਲਦੀਆਂ ਨੇ, ਇਸ ਕਰਕੇ ਜਿਹੜੀ ਰੀਅਲਿਸਟਿਕ ਚੀਜ਼ਾਂ ਨੇ ਉਹ ਜ਼ਿਆਦਾ ਬਣ ਰਹੀਆਂ, ਜ਼ਿਆਦਾ ਪਸੰਦ। ਹਾਂਜੀ, ਇਸ ਕਰਕੇ ਜੀ। ਸੋ ਬੁਲੰਦ ਆਵਾਜ਼ ਵੀ ਹੈ ਤੁਹਾਡੇ ਕੋਲ, ਅਤੇ ਇੱਕ ਜਿੱਦਾਂ ਦਾ ਪੰਜਾਬ ਦਾ ਗੱਭਰੂ ਹੋਣਾ ਵੀ ਚਾਹੀਦਾ ਉੱਦਾਂ ਦੇ ਵੀ ਹੈਗੇ ਹੋ। ਸੋ ਅਗਰ ਤੁਹਾਨੂੰ ਮੌਕਾ ਮਿਲਦਾ ਫਿਲਮਾਂ ਦੇ ਵਿੱਚ ਆਉਣ ਦਾ, ਅਤੇ ਕੀ ਤੁਸੀਂ ਚਾਹੋਗੇ ਕਿ ਮੈਂ ਕਦੇ ਕਿਸੇ ਟਾਈਮ ਦੇ ਵਿੱਚ ਆ ਕੇ ਪੰਜਾਬੀ ਫਿਲਮਾਂ ਦੇ ਵਿੱਚ ਆਪਣੇ ਆਪ ਨੂੰ ਪ੍ਰੈਜ਼ੈਂਟ ਕਰਾਂ? ਬਿਲਕੁਲ ਜੀ, ਆਫਰਸ ਸੀਗੀਆਂ ਪਿੱਛੇ ਵੀ, ਬਟ ਹਜੇ ਲਾਈਕ ਐਂ ਆ ਕਿ ਜਦੋਂ ਮੈਨੂੰ ਹੋ ਗਿਆ ਕਿ ਮੈਂ ਪ੍ਰੂਵ ਕਰ ਲਿਆ ਸਿੰਗਿੰਗ 'ਚ, ਅਤੇ ਮੈਂ ਹੁਣ ਨੈਕਸਟ ਆਪਦਾ ਟੈਲੈਂਟ ਕੁਛ ਪ੍ਰੂਵ ਕਰਨਾ, ਕਿਉਂਕਿ ਮੈਂ ਪਲੇਸ ਡਰਾਮਾਸ ਤਾਂ ਮੈਂ ਕਰਦਾ ਹੀ ਸੀਗਾ, ਥੀਏਟਰ ਕਰਦਾ ਹੀ ਸੀਗਾ ਮੈਂ, ਅਤੇ ਉਹ ਮੈਂ ਹਜੇ ਥੋੜ੍ਹਾ ਜਿਹਾ ਕਿਉਂਕਿ ਮੈਂ ਸਵਾਦ ਲੈਣਾ ਚਾਹੁੰਦਾ, ਹਜੇ ਮੇਰੀ 24 ਸਾਲ ਦੀ ਉਮਰ ਹੈ, ਅਤੇ ਮੈਂ ਬਹੁਤੀਆਂ ਟੈਨਸ਼ਨਾਂ ਵੀ ਪਾਉਣਾ ਚਾਹੁੰਦਾ, ਹਜੇ ਮੈਂ ਜਿੱਦਾਂ ਲਾਈਫ ਚੱਲਦੀ ਆ ਉੱਦਾਂ ਹੀ ਇੰਜੋਏ ਕਰਨਾ ਚਾਹੁੰਦਾ, ਅਤੇ ਟਾਈਮ ਦੇ ਨਾਲ ਹਰ ਚੀਜ਼ ਕਰਾਂ। ਓਕੇ, ਸੋ ਸਮਾਂ ਜਿਹੜਾ ਹੈਗਾ ਥੋੜ੍ਹਾ ਜਿਹਾ ਮਤਲਬ ਉਹ ਆਪਣੇ ਆਪ ਨੂੰ ਦੇਣਾ ਚਾਹੁੰਦੇ ਨੇ, ਉਹ ਤੋਂ ਬਾਅਦ ਪੰਜਾਬੀ ਇੰਡਸਟਰੀ ਦੇ ਵਿੱਚ ਫਿਲਮਾਂ ਦੇ ਵਿੱਚ ਵੀ ਦੀਪ ਜੀ ਸ਼ਾਇਦ ਸਾਨੂੰ ਵੇਖਣ ਨੂੰ ਮਿਲਣ, ਅਤੇ ਕਾਲਰ ਨੇ ਆਪਾਂ ਗੱਲ ਕਰਾਂਗੇ। ਸਤਿ ਸ਼੍ਰੀ ਅਕਾਲ ਜੀ, ਆਵਾਜ਼ ਸੁਣ ਪਾ ਰਹੇ ਹੋ? ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ, ਆਵਾਜ਼ ਆ ਰਹੀ ਹੈ ਜੀ ਮੇਰੀ? ਨਹੀਂ ਜੀ, ਆਵਾਜ਼ ਨਹੀਂ ਆ ਰਹੀ ਬਿਲਕੁਲ ਵੀ, ਅਤੇ ਕਾਲ ਜਿਹੜੀ ਆ ਉਹ ਡਰੋਪ ਵੀ ਹੋ ਚੁੱਕੀ ਹੈ। ਸੋ ਆਪਾਂ ਗੱਲ ਕਰ ਰਹੇ ਹਾਂ ਨੈਕਸਟ ਜਿਹੜੀ ਫਰਦਰ ਤੁਹਾਡੇ ਹੋਰ ਪ੍ਰੋਜੈਕਟਸ ਨੇ, ਪਰ ਉਸ ਤੋਂ ਪਹਿਲਾਂ ਵਕਾਲਤ ਤੁਸੀਂ ਕੀਤੀ ਹੋਈ ਹੈ, ਕੋਈ ਦਲੀਲ ਜੇ ਸੁਣਾਉਣਾ ਚਾਹੋ ਤਾਂ ਜ਼ਰੂਰ। ਦਲੀਲ ਤਾਂ ਜੀ ਮੈਂ ਇੰਨਾ ਤਾਂ ਮੈਂ ਚ ਗਿਆ ਨਹੀਂ ਗਾ ਜਿਹੜਾ ਡਿਟੇਲ 'ਚ, ਮੈਂ ਜਸਟ ਆਪਦੇ ਜਿਹੜੇ ਥਿਊਰੀ ਆ ਉਹ ਮੈਂ ਕੰਪਲੀਟ ਕੀਤੀ, ਅਤੇ ਹਜੇ ਮੈਂ ਪ੍ਰੈਕਟਿਸ ਨਹੀਂ ਕੀਤੀ ਸਟਾਰਟ, ਹਾਲਾਂਕਿ ਮੈਂ ਲਾਇਸੈਂਸ ਲੈ ਲਿਆ, ਬਟ ਮੈਂ ਹਜੇ ਲਾਅ ਦਾ ਕੁਛ ਨਹੀਂ ਅੱਗੇ ਕੀਤਾ। ਤੇ ਉਹਨੂੰ ਮਤਲਬ ਪ੍ਰੋਫੈਸ਼ਨ ਨੂੰ ਸੋਚ ਰਹੇ ਹੋ ਕਿ ਹਲੇ ਹੋਲਡ ਤੇ ਹੀ ਰੱਖਿਆ ਜਾਵੇ, ਬਾਕੀ ਜਿਹੜੀਆਂ ਚੀਜ਼ਾਂ ਨੇ ਉਹਨਾਂ ਨੂੰ ਕੈਰੀ ਔਨ? ਹਾਂਜੀ ਹਾਂਜੀ, ਹਜੇ ਫੋਕਸ ਸਾਰਾ ਮੇਰਾ ਫੋਕਸ ਇਹ ਤੇ ਹੈ, ਜ਼ਰੂਰੀ ਹੈ ਜੀ। ਸੋ ਨੈਕਸਟ ਕਾਲਰ ਨੇ ਗੱਲ ਕਰਦੇ, ਸਤਿ ਸ਼੍ਰੀ ਅਕਾਲ ਜੀ, ਆਵਾਜ਼ ਆ ਰਹੀ ਹੈ ਜੀ, ਨਾਮ ਦੱਸੋ ਜੀ, ਕਿਹੜੀ ਜਗ੍ਹਾ ਤੋਂ ਗੱਲ ਕਰ ਰਹੇ ਹੋ? ਹਾਂਜੀ ਮੈਡਮ, ਮੈਂ ਤੁਹਾਨੂੰ ਪੁੱਛਣਾ ਚਾਹਨਾ ਹੈ। ਹਾਂਜੀ ਹੈਲੋ, ਬਿਲਕੁਲ ਜੀ, ਤੁਹਾਡੀ ਆਵਾਜ਼ ਆ ਰਹੀ ਹੈ, ਦੀਪ ਜੀ ਤੁਹਾਡੀ ਆਵਾਜ਼ ਸੁਣ ਰਹੇ ਨੇ, ਤੇ ਨਾਂ ਦੱਸ ਦਿਓ ਜੀ, ਕਿਹੜੀ ਜਗ੍ਹਾ ਤੋਂ ਗੱਲ ਕਰ ਰਹੇ ਹੋ ਪਹਿਲਾਂ? ਹਾਂਜੀ ਮੈਂ ਸੁਖਵਿੰਦਰ ਸਿੰਘ ਬੋਲ ਰਹੀ ਜੀ, ਫਤਿਹਗੜ੍ਹ ਸਾਹਿਬ ਤੋਂ ਜੀ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ ਜੀ, ਗੱਲ ਰੱਖੋ ਤੁਸੀਂ ਆਪਣੀ, ਤੁਹਾਡੀ ਆਵਾਜ਼ ਸਾਡੇ ਤੱਕ ਪੂਰੀ ਪਹੁੰਚ ਰਹੀ ਹੈ ਜੀ। ਹਾਂਜੀ ਹਾਂਜੀ, ਮੈਂ ਤਾਂ ਇਹ ਪੁੱਛਣਾ ਚਾਹੁੰਦਾ ਜੀ, ਇਹ ਬੀਜੀ ਨੂੰ ਮਤਲਬ ਜਾਣ ਦੇ ਮੈਂ ਪਹਿਲੀ ਵਾਰ ਦੇਖੀ ਹੈ ਜੀ, ਤੇ ਇਹ ਜਿਹੜੇ ਪੁਰਾਣੇ ਕਲਾਕਾਰ ਹੈ ਲੰਬੇ ਸਮੇਂ ਤੱਕ ਚੱਲਦੇ ਰਹਿੰਦੇ ਹੈ, ਜਿਹੜੇ ਨਵੇਂ ਕਲਾਕਾਰ ਆਉਂਦੇ ਹੈ ਥੋੜੇ ਦਿਨ ਚੱਲ ਕੇ ਕਦੇ ਹੋ ਜਾਂਦੇ ਜੀ? ਜੀ, ਤੁਹਾਡਾ ਸਵਾਲ ਪਹੁੰਚ ਗਿਆ ਜੀ ਸਾਡੇ ਤੱਕ, ਸੋ ਬਹੁਤ ਬਹੁਤ ਸ਼ੁਕਰੀਆ ਕਾਲ ਕਰਨ ਦੇ ਲਈ, ਤੇ ਧੰਨਵਾਦ, ਤੁਹਾਨੂੰ ਆਨਸਰ ਵੀ ਜ਼ਰੂਰ ਮਿਲੂਗਾ, ਪਰ ਸਕਰੀਨ ਤੇ ਗੱਲ ਕਰਦੇ ਆ ਤੁਹਾਡੇ ਨਾਲ, ਤੇ ਰਹਿਣ ਦੀ ਗੱਲ ਕਰ ਰਹੇ ਨੇ, ਸਟੈਬਿਲਿਟੀ ਦੀ ਗੱਲ ਕਰ ਰਹੇ ਨੇ। ਤਾਂ ਜੀ ਪੁਰਾਣੇ ਕਿਉਂ ਜੀ, ਤੁਸੀਂ ਜੇ ਅੱਜ ਦੀ ਡੇਟ 'ਚ ਵੀ ਲਾਓ ਜੀ, ਜਿਹੜਾ ਤਾਂ ਟੈਲੈਂਟਡ ਆ, ਜਿਹੜਾ ਤਾਂ ਵਰਸਟਾਈਲ ਆ, ਹਰ ਚੀਜ਼ ਗਾ ਸਕਦਾ, ਟਾਈਮ ਟੂ ਟਾਈਮ ਢਲ ਸਕਦਾ, ਉਹ ਸਰਵਾਈਵ ਕਰਦਾ। ਹੁਣ ਦਿਲਜੀਤ ਦੋਸਾਂਝ ਹੁਰੀ ਜਾਂ ਗਿੱਪੀ ਬਾਈ ਹੁਰੀ, ਇਹ ਵੀ ਸਾਰੇ ਨਵੇਂ ਸੀਗੇ, ਕੋਈ ਬਹੁਤਾ ਟਾਈਮ ਦੀ ਗੱਲ ਨਹੀਂ ਹੈਗੀ। ਪੁਰਾਣੇ ਤਾਂ ਚਲੋ ਆਪਾਂ ਗੁਰਦਾਸ ਮਾਨ ਸਾਹਿਬ ਨੂੰ ਕਹਿ ਸਕਦੇ ਹਾਂ ਜੀ, ਇਹ ਵੀ ਦਲਜੀਤ ਬਾਈ ਹੁਰਾਂ ਨੇ ਸਾਰਿਆਂ ਨੇ ਸਰਵਾਈਵ ਕੀਤਾ ਹੀ ਆ, ਵਰਸਟੈਲਿਟੀ ਸੀਗੀ ਤੇ ਉਹਨਾਂ ਨੇ ਕਾਇਮ ਰਹੇ, ਕਾਇਮ ਨੇ, ਤੇ ਉਹ ਬਾਲੀਵੁੱਡ ਤੱਕ ਨੇ। ਬਿਲਕੁਲ, ਅੱਜ ਬਾਲੀਵੁੱਡ 'ਚ ਉਹਨਾਂ ਕਰਕੇ ਜਾਣੇ ਜਾਂਦੇ ਆ ਆਪਾਂ ਪੰਜਾਬੀ ਇੰਡਸਟਰੀ। ਬਿਲਕੁਲ ਜੀ, ਸੋ ਪੋਜ਼ਿਟਿਵਿਟੀ ਬਹੁਤ ਜ਼ਿਆਦਾ ਜ਼ਰੂਰੀ ਹੈਗੀ ਹਰ ਚੀਜ਼ ਦੇ ਵਿੱਚ। ਕਾਲਰ ਨੇ ਆਪਾਂ ਗੱਲ ਕਰਦੇ ਆ, ਸਤਿ ਸ਼੍ਰੀ ਅਕਾਲ ਜੀ, ਆਵਾਜ਼ ਸੁਣ ਪਾ ਰਹੇ ਹੋ ਜੀ? ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਮੈਡਮ। ਹਾਂਜੀ, ਨਾਮ ਦੱਸੋ ਜੀ, ਕਿਹੜੀ ਜਗ੍ਹਾ ਤੋਂ ਗੱਲ ਕਰ ਰਹੇ ਹੋ? ਮੈਡਮ ਮੈਂ ਜਸਵੀਰ ਬੋਲਦੀ ਹਾਂ ਜੀ, ਬਰਨਾਲੇ ਤੋਂ। ਬਹੁਤ ਬਹੁਤ ਸਵਾਗਤ ਜਸਵੀਰ ਜੀ ਤੁਹਾਡਾ, ਸਾਡੇ ਨਾਲ ਦੀਪ ਜੀ ਅੱਜ ਮੌਜੂਦ ਨੇ, ਤੁਸੀਂ ਗੱਲ ਕਰ ਸਕਦੇ ਹੋ। ਹਾਂਜੀ, ਮੈਂ ਇਹ ਚਾਹੁੰਦੀ ਹਾਂ ਵੀ ਜਾਂ ਤਾਂ ਧੀਆਂ ਤੇ ਪ੍ਰਦੇਸਾਂ 'ਚ ਗਈਆਂ ਜਾਂ ਬੇਟੇ ਪ੍ਰਦੇਸਾਂ 'ਚ ਗਿਆ ਤੇ ਕੋਈ ਗੀਤ ਸੁਣਾ ਦੇ ਜੀ। ਜਾਂ ਤਾਂ ਧੀਆਂ ਜਿਹੜੀਆਂ ਪ੍ਰਦੇਸ 'ਚ ਜਾਂਦੀਆਂ ਨੇ, ਜੇ ਨੌਜਵਾਨ ਜਾਂਦੇ ਨੇ ਪ੍ਰਦੇਸ ਦੇ ਵਿੱਚ, ਉਹਨਾਂ ਤੇ ਕੋਈ ਗੀਤ ਸੁਣਨਾ ਚਾਹੁੰਦੇ ਨੇ। ਕਾਲ ਜਿਹੜੀ ਆ ਉਹ ਕੱਟੀ ਜਾ ਚੁੱਕੀ ਹੈ, ਪਰ ਧੰਨਵਾਦ ਕਾਲ ਕਰਨ ਦੇ ਲਈ। ਹਾਂਜੀ, ਇਦਾਂ ਦਾ ਮੇਰੇ ਹਜੇ ਕੋਈ ਦਿਮਾਗ 'ਚ ਹੈ ਨਹੀਂ ਕਿ ਜਿਹੜੇ ਸਟੂਡੈਂਟ ਜਾਂਦੇ ਆ ਉੱਥੇ, ਪਰ ਮੈਂ ਸ਼ਿਓਰਲੀ ਅੱਗੇ ਮੇਰਾ ਇੱਕ ਗੀਤ ਆ ਰਿਹਾ, ਸੋ ਮੈਂ ਰਿਵੀਲ ਨਹੀਂ ਕਰੂੰਗਾ, ਉਹ 'ਚ ਜ਼ਿਕਰ ਹੋਊਗਾ।
ਠੀਕ ਹੈ ਬਾਕੀ ਮਿਹਨਤ ਬਹੁਤ ਕਰਦੇ ਨੇ ਜਿਹੜੇ ਬਾਹਰ ਜਾਂਦੇ ਨੇ ਤੇ ਬਾਕੀ ਪੰਜਾਬੀ ਜਿਹੜੀ ਪੰਜਾਬੀ ਕਮਿਊਨਿਟੀ ਆ ਜਿਹੜੀ ਸਭ ਤੋਂ ਵੱਧ ਮਿਹਨਤ ਕਰਦੀ ਬਾਹਰ ਜਾ ਕੇ ਤੇ ਕਾਮਯਾਬ ਆ ਕਾਮਯਾਬ ਹੈਗੀ ਹੈ ਸੋ ਇਹ ਬਹੁਤ ਚੰਗੀ ਗੱਲ ਹੈ ਤੇ ਉਹਨਾਂ ਦੀ ਫਰਮਾਇਸ਼ ਸੀਗੀ ਤੇ ਕਾਲਰ ਜੁੜ ਚੁੱਕੇ ਨੇ ਨਹੀਂ ਤਾਂ ਗਾਣਾ ਜਿਹੜਾ ਆਪਾਂ ਕੋਈ ਹੋਰ ਸੁਣ ਲੈਂਦੇ ਕਾਲਰ ਇੱਕ ਹੋਰ ਨੇ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਹਾਂਜੀ ਨਾਮ ਦੱਸੋ ਜੀ ਕਿੱਥੋਂ ਗੱਲ ਕਰ ਰਹੇ ਹੋ ਮੈਂ ਲੱਖਾ ਸਿੰਘ ਆਲਮਪੁਰ ਤੋਂ ਬੋਲ ਰਹੀ ਜੀ ਬਹੁਤ ਬਹੁਤ ਸਵਾਗਤ ਸਿੰਘ ਸਾਹਿਬ ਤੁਹਾਡਾ ਕੀ ਕਹਿਣਾ ਚਾਹੋਗੇ ਜੀ ਇੱਥੇ ਜੀ ਪਹਿਲਾਂ ਕੋਲਰਾਂ ਜਿਹੜੀ ਗੱਲ ਕੀਤੀ ਨਾ ਕਈਆਂ ਨੇ ਹਾਂਜੀ ਜੱਟਾਂ ਵਾਲੇ ਗਾਣੇ ਗਾਉਂਦੇ ਆ ਜਾਂ ਸ਼ਰਾਬ ਦੇ ਗਾਣੇ ਗਾਉਂਦੇ ਆ ਨਾ ਜੀ ਜੀ ਤੇ ਗੁਰਦਾਸ ਮਾਨ ਸਾਹਿਬ ਨੇ ਵੀ ਗਾਇਆ ਸੀਗਾ ਘਰ ਦੀ ਸ਼ਰਾਬ ਹੋਏ ਆਪਣਾ ਪੰਜਾਬ ਬਿਲਕੁਲ ਜੀ ਪਾਣ ਹਰ ਮੰਗਿਆ ਹੋਏ ਮੰਗੇ ਉੱਤੇ ਜੱਟ ਬਣਿਆ ਨਵਾਬ ਹੋ ਗਏ ਨਾ ਕੀ ਬਾਤ ਹੈ ਬਿਲਕੁਲ ਜੀ ਇੱਕ ਸਾਡੇ ਸੱਭਿਆਚਾਰ ਦਾ ਹਿੱਸਾ ਰਿਹਾ ਹੈ ਇਹ ਚੀਜ਼ਾਂ ਪਹਿਲਾਂ ਤੋਂ ਰਹੀਆਂ ਨਾ ਬੋਲੀਆਂ ਲੋਕ ਬੋਲੀਆਂ ਵੀ ਆਉਂਦਾ ਹਨਾ ਤੇ ਹਾਂਜੀ ਬਿਲਕੁਲ ਤੇ ਹੁਣ ਜਿਹੜੇ ਹੁਣ ਕਹਿਣੇ ਤਾਂ ਬੱਕੀ ਚ ਸੋਹਣੇ ਵਾਲੇ ਬਥੇਰੇ ਹੁੰਦੇ ਨਾ ਲੱਭਾ ਖਿੱਚਣੇ ਵਾਲੇ ਹਾਂਜੀ ਦੇਖੋ ਟੇਸਟ ਆ ਰਿਹਾ ਇੱਕ ਬੰਦਾ ਕਿਸੇ ਨੂੰ ਮਿੱਠਾ ਪਸੰਦ ਆ ਕਿਸੇ ਨੂੰ ਫਿੱਕਾ ਪਸੰਦ ਆ ਬਿਲਕੁਲ ਹਾਂਜੀ ਜੀ ਤੇ ਹੁਣ ਕੋਈ ਜਿਹੜਾ ਮਿੱਠਾ ਮਿੱਠਾ ਸੋਹਣਾ ਰਹੀ ਗਈ ਆ ਜੀ ਹੁਣ ਜੇ ਉਹ ਕਹਿੰਦੇ ਤਾਂ ਤੇਰਾ ਗਾਣਾ ਉਹ ਕੂਆ ਕਦੇ ਗਾਇਆ ਕੈਚੀ ਸੀਗਾ ਇਸ ਕਰਕੇ ਉਹਨੇ ਵੀ ਸੁਣਿਆ ਤੇ ਚਲੋ ਠੀਕ ਹੈ ਬਾਕੀ ਥੋੜਾ ਜਿਹਾ ਖਿਆਲ ਰੱਖੋ ਬਿਲਕੁਲ ਜੀ ਬਿਲਕੁਲ ਬੰਦਾ ਗਾਈ ਜਾਓ ਜੀ ਬਾਕੀ ਇਹਦਾ ਬੀਟ ਵਧੀਆ ਹੋਵੇ ਸੌਂਗ ਵਧੀਆ ਹੋਵੇ ਸੌਂਗ ਦਾ ਨਾ ਸਾਰਾ ਬਿਲਕੁਲ ਬਿਲਕੁਲ ਬੀਟ ਸੌਂਗ ਸਾਰੇ ਸੰਗ ਕਰਦੇ ਅੱਜ ਪੰਜਾਬ ਵਿੱਚ ਇੱਕ ਹੋਰ ਸੌਂਗ ਜਿਹੜਾ ਚੱਲਦਾ ਤੇ ਮਰੀਆਂ ਦਾ ਨੋਟ ਚੱਲਦਾ ਨਾ ਜੀ ਤੇ ਦੇਖੋ ਹੁਣ ਇਹ ਮੇਰੇ ਹਿਸਾਬ ਨਾਲ ਜਿਹੜਾ ਹੁਣ ਇਹ ਮਰੀਆਂ ਦੀ ਗੱਲ ਕਰਦੇ ਆ ਇਸੇ ਕਿਤੇ ਦੀ ਗੱਲ ਕਰਦਾ ਕੋਈ ਜਾਂ ਮੈਡ ਦੀ ਜਾਂ ਮੈਡੀਕਲ ਨਸ਼ਿਆਂ ਦੀ ਗੱਲ ਪੜੀ ਆ ਉਹ ਮਾੜੀ ਨਾ ਬਿਲਕੁਲ ਬਿਲਕੁਲ ਬਹੁਤ ਮਾੜੀ ਆ ਬਾਕੀ ਹੁਣ ਤੁਸੀਂ ਮੈਂ ਕਹਿੰਦਾ ਵੀ ਜਰੂਰ ਜੀ ਬਹੁਤ ਬਹੁਤ ਸ਼ੁਕਰੀਆ ਹੋਏ ਉਹਦਾ ਸ਼ਹਿਰ ਵੀ ਕੋਲ ਡਰਿੰਕਾਂ ਦਾ ਮੇਰਾ ਪਿੰਡ ਛਬੀਲਾ ਵਾਲਾ ਏ ਹੋਏ ਉਹਦਾ ਈ ਪੌਡ ਵੀ ਜੀਬੀਆਂ ਵਿੱਚ ਮੇਰਾ ਡੈਕ ਵੀ ਰੀਲਾਂ ਵਾਲਾ ਏ ਆਸ ਜਿਹੀ ਐ ਪੱਟ ਲਾਂਗੇ ਜੀ ਦਾ ਨਖਰਾ ਦਿਲ ਨੂੰ ਟੰਬਦਾ ਏ ਹੋਏ ਉਹਦੇ ਸ਼ਹਿਰ ਹਲਮਟਾਂ ਵਾਲੇ ਵਿੱਚ ਜੱਟ ਪਰਨਾ ਬਨ ਕੇ ਘੁੰਮਦਾ ਏ ਕੀ ਬਾਤ ਹੈ ਜੀ ਬਹੁਤ ਵਧੀਆ ਜਿੰਨੀ ਵਾਰ ਵੀ ਗਾਣਾ ਸੁਣੋ ਉਨੀ ਵਾਰ ਦਿਲ ਨੂੰ ਛੂੰਹਦਾ ਹੈ ਤੇ ਆਵਾਜ਼ ਵਾਕੀ ਤੁਹਾਡੀ ਬਹੁਤ ਬੁਲੰਦ ਹੈਗੀ ਹੈ ਮੁਬਾਰਕਬਾਦ ਹੈ ਤੁਹਾਨੂੰ ਇਸ ਆਵਾਜ਼ ਦੇ ਲਈ ਤੇ ਸਮਾਂ ਬਹੁਤ ਜ਼ਿਆਦਾ ਘੱਟ ਹੈ ਆਪਣੇ ਕੋਲ ਤੇ ਮੈਂ ਜਾਂਦੇ ਜਾਂਦੇ ਚਾਹੂੰਗੀ ਕਿ ਅੱਜ ਦੇ ਸਮਾਜ ਨੂੰ ਪੰਜਾਬ ਦੇ ਨੌਜਵਾਨ ਬਹੁਤ ਸਾਰੇ ਚਾਹੁੰਦੇ ਨੇ ਕਿ ਅਸੀਂ ਵੀ ਪੰਜਾਬੀ ਗਾਇਕੀ ਦੇ ਵਿੱਚ ਪੈਰ ਰੱਖੀਏ ਹੋਰ ਸਾਰਾ ਸਮਾਜ ਆਪਣੇ ਹੈਗਾ ਤੇ ਉਹਨਾਂ ਨੂੰ ਇੱਕ ਸੁਨੇਹਾ ਜ਼ਰੂਰ ਦਿਓ ਦੀਪ ਕਰਨ ਜੀ ਕੀ ਕਹਿੰਦੇ ਨੇ ਸਮਾਜ ਨੂੰ ਜਿਹੜੇ ਬਿਲਕੁਲ ਦਰਸ਼ਕ ਆਪਾਂ ਨੂੰ ਸਿੰਗਰ ਬਣਨਾ ਚਾਹੁੰਦੇ ਨੇ ਉਹਨਾਂ ਨੂੰ ਵੀ ਆਉਣ ਵਾਲੀ ਪੀੜ੍ਹੀ ਕੁਝ ਵੀ ਕਰਨਾ ਤੁਸੀਂ ਲਾਈਫ ਕੁਝ ਵੀ ਕਰਨਾ ਹੋਵੇ ਉਹੀ ਗੱਲ ਜਿਹੜੀ ਪਹਿਲਾਂ ਕੀਤੀ ਇੱਕ ਤਾਂ ਹਰ ਬੰਦੇ ਦੇ ਅੰਦਰ ਕੋਈ ਨਾ ਕੋਈ ਟੈਲੈਂਟ ਹੈਗਾ ਉਹਨੂੰ ਪਛਾਣੋ ਦੂਜੀ ਗੱਲ ਉਹਦੇ ਪ੍ਰਤੀ ਸੀਰੀਅਸ ਹੋ ਪੈਸ਼ਨ ਬਣਾਓ ਤੇ ਤੀਜੀ ਗੱਲ ਪੇਸ਼ੈਂਸ ਜਿਹੜਾ ਪੇਸ਼ੈਂਸ ਆ ਉਹ ਬਹੁਤ ਜ਼ਰੂਰੀ ਆ ਹਰ ਚੀਜ਼ 'ਚ ਬਹੁਤ ਜ਼ਰੂਰੀ ਆ ਤੇ ਆਹ ਤਿੰਨ ਚੀਜ਼ਾਂ ਨੂੰ ਲੈ ਕੇ ਚੱਲੋ ਤੇ ਤੁਸੀਂ ਅੱਪੜ ਜਾਓਗੇ ਜੀ ਤੇ ਹੁਣ ਮੈਂ ਚਾਰ ਪੰਜ ਜਣਿਆਂ ਦੇ ਨਾਲ ਹੋਊਂਗੀ ਸਿਰਫ ਇੱਕ ਵਰਡ ਦੇ ਵਿੱਚ ਤੁਸੀਂ ਉਹਨਾਂ ਨੂੰ ਦੱਸਣਾ ਆ ਕਿ ਤੁਸੀਂ ਕੀ ਕਹਿੰਦੇ ਹੋ ਕਿ ਕੌਣ ਨੇ ਜਾਂ ਫਿਰ ਕਿੱਦਾਂ ਉਹਨਾਂ ਨੂੰ ਡਿਸਕ੍ਰਾਈਬ ਕਰ ਸਕਦੇ ਹੋ ਓਕੇ ਠੀਕ ਹੈ ਜੀ ਸੋਨਮ ਬਾਜਵਾ ਬਿਊਟੀਫੁਲ ਓਕੇ ਨੀਰੂ ਬਾਜਵਾ ਗੁੱਡ ਐਕਟਰਸ ਨਿਮਰਤ ਖਹਿਰਾ ਗੁੱਡ ਸਿੰਗਰ ਦਲਜੀਤ ਦੋਸਾਂਝ ਪਰਫੈਕਟ ਓਕੇ ਸਿੱਧੂ ਮੂਸੇਵਾਲਾ ਚੱਕਵਾਂ ਕਿਆ ਬਾਤ ਸੋ ਬਹੁਤ ਬਹੁਤ ਸ਼ੁਕਰੀਆ ਜੀ ਤੇ ਬਹੁਤ ਬਹੁਤ ਧੰਨਵਾਦ ਮਿੱਠੀ ਮੈਟਨੀ ਸ਼ੋਅ ਦੇ ਵਿੱਚ ਆਉਣ ਲਈ ਤੇ ਇੱਥੇ ਰੌਣਕਾਂ ਲਾਉਣ ਦੇ ਥੈਂਕ ਯੂ ਬਹੁਤ ਬਹੁਤ ਸ਼ੁਕਰੀਆ ਤੇ ਐਂਡਿੰਗ ਆਪਾਂ ਬਿਲਕੁਲ ਤੁਹਾਡੇ ਗਾਣੇ ਦੇ ਨਾਲ ਆਪਾਂ ਗਾਣਾ ਤੁਸੀਂ ਸੁਣਾਉਣਾ ਹੈਗਾ ਤੇ ਆਪਾਂ ਫਿਰ ਬਾਏ ਬਾਏ ਇਹਨਾਂ ਨੂੰ ਕਹਿ ਦੇਣੀ ਆ ਆ ਜਿਹੜਾ ਲੇਟੈਸਟ ਆਇਆ ਸੁਣਾ ਦਿੰਦੇ ਜੀ ਬਿਲਕੁਲ ਕਹਿੰਦੀ ਮੇਰੇ ਬਿਨਾ ਹੁਣ ਕਰਦਾ ਏ ਕੀ ਮੈਂ ਕਿਆ ਦਾਰੂ ਲੈਣਾ ਪੀ
ਕਹਿੰਦੀ ਪਹਿਲਾਂ ਤਾਂ ਨੀ ਪੀਤੀ ਕਦੇ ਹੁਣ ਕਾ ਤੋਂ ਪੀਵੇ ਮੈਂ ਕਾ ਲੱਗਦਾ ਨੀ ਜੀ ਕਹਿੰਦੀ ਕਿਤੇ ਮਰ ਜੀ ਨਾ ਚੇਤੇ ਕਰ ਕਰਕੇ ਉਹ ਅੱਡਾ ਹੀ ਨਾ ਰਹਿ ਜੀ ਕਿਤੇ ਵਿੱਚੋਂ ਸੜ ਸੜ ਕੇ ਦੂਰ ਹੋਇਆ ਨੂੰ ਵੀ ਹੁਣ ਹੋ ਗਏ ਦਿਨ ਵੀ ਦੱਸ ਕਰਾਂ ਵੀ ਮੈਂ ਕੀ ਕਹਿੰਦੀ ਫੋਨ ਫਾਨ ਕਰ ਲਿਆ ਕਰ ਮੈਂ ਕਿਹਾ ਤੂੰ ਹੀ ਕਿਹਾ ਡੋਂਟ ਕਾਲ ਮੀ ਕਹਿੰਦੀ ਮੇਰੇ ਬਿਨਾਂ ਹੁਣ ਕਰਦਾ ਏ ਕੀ ਮੈਂ ਕਿਹਾ ਦਾਰੂ ਲੈਣਾ ਪੀ ਕਹਿੰਦੀ ਪਹਿਲਾਂ ਤਾਂ ਨੀ ਪੀਤੀ ਕਦੇ ਹੁਣ ਕਾ ਤੋਂ ਪੀਵੇ ਮੈਂ ਕਿਹਾ ਲੱਗਦਾ ਨੀ ਜੀ ਕਿਆ ਬਾਤ ਹੈ ਜੀ ਬਹੁਤ ਬਹੁਤ ਸ਼ੁਕਰੀਆ ਧੰਨਵਾਦ ਮਿੱਠੀ ਮੈਟਨੀ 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 ਮੈਨੂੰ ਤਾਂ ਭਾਈ ਇਹ ਸ਼ੋਅ ਬਹੁਤ ਪਸੰਦ ਆ।